ਦੱਸਾਂ ਅਸੀਂ ਆ ਗਏ ਜੀ ਉਹਨਾਂ ਦੇ ਵਕਤ ਦਾ ਮੰਦਰ ਹੈ ਜੀ ਕਿਸੇ ਦੌਰ ਵਿੱਚ ਕਿੰਨੇ ਪੁਰਾਣੇ ਨੇ ਕਿੰਨੇ ਖੂਬਸੂਰਤ ਰਸਤੇ ਨੇ ਹਾਂ ਸੀੜੀਆਂ ਦੀ ਤੁਸੀਂ ਦੇਖੋ ਡਿਜ਼ਾਈਨ ਚੈੱਕ ਕਰੋ ਉਸ ਦੌਰ ਦਾ ਬਣਿਆ ਅਸਾਂ ਇੱਥੇ ਇੱਕ ਦਰਖਤ ਦੱਸਣਾ ਇੱਥੇ ਸਰ ਐਕਚੁਅਲੀ ਥੋੜਾ ਹੀ ਹੋ ਜਾਣਾ ਹੈ ਆਈਏ ਸਾਡੇ ਨਵਾਂ ਸ਼ਹਿਰ ਆਣ ਕੇ ਨਹਾਉਂਦੇ ਨੇ ਅਸੀਂ ਆਪ ਨਹਾਉਂਦੇ ਹਾਂ ਰਮਜ਼ਾਨ ਵਿੱਚ ਇਹ ਦੱਸਣਾ ਇਹ ਬਣੇ ਨੇ ਛੜੇ ਛੋਟੇ ਛੋਟੇ ਇੰਸਟਰੂਮੈਂਟ ਲਿਆਣੀਆਂ ਇਹਨਾਂ ਸਾਡੀ ਜ਼ਬਾਨਾਂ ਵਿੱਚ ਆਦੇ